जाफरिया ने जितने जाकरीन अजादार मातमदार शहीद हो गए उन्होंने दर्जात की बुलंदी वास्ते एक सलावात सारे नारे तकबीर माशाल्लाह काफ़ी बैठे हो कम अज़ कम थोड़ी आवाज़ इतनी बुलंद होनी चाहिए भी जो बंदे बाहर बदे उन्होंने पता लग जाए मजलिस पाक शुरू हो चुकी है। मिल के गवाही दो नारे तकबीर अल्लाह अकबर नारे रिसालत या रसूल अल्लाह नारे रिसालत या रसूल अल्लाह नारे हैदरी या अली अलैहि सलातो वस्सलाम खत्म कुरान दा सवाबे हलाली हरामी दी पहचाने जेड़ा बंदा अपने हथ अली बादशाह दी मलकियत समझदा होवे हथ बुलंद करके उच्चा नारे हैदरी या अली अलैहि सलातो वस्सलाम हुसैनियत सब बोलो हुसैनियत यजीदियत यजीदियत दुश्मन अहले बैत ते लानत जेड़ा ना करे उस ते भी लानत देखो ये बड़ा बड़ा अमल है जो अमल तो सुन किते ना लाना तला ये छोटा अमल नहीं ये बहुत बड़ा अमल है। मैं मिंबर तो वैसे ही मन गड़त बात की थी कदा नहीं करनी भी नहीं चाहिए मैं अपने ही के खिलाफ दा जामिन हाँ लानत दा बड़ा सवाब है मासूम दी बारगाह च बह के ना एक बंदे आख्या मौला तुहाडे दुश्मन ते लानत मासूम मुस्करा के फरमाया खुशकिस्मत है लानत एक दफा की थी यही तेरे नामा अमाल च लख नेकी दा इजाफा बंदा बड़ा खुश हो गया बड़ा मुतमैन भाई बड़ा अमल है बड़ा मेरे बड़ा वजीफे लानत एक दफा की लख नेकी मिल गई मासूम मुस्करा के फरमाया खुश किस्मत है तेरा एक लख गुना भी माफ हो गया। मैंने तो नहीं पता सवेरे सवेरे के बंदा नाश्ता कर रहा है तो कि बंदा भुखा लगाए तो कि बंदा सिर हले सी कि बंदा जबान हले सी खुशी होर वध गई खुशी दे आलम में जा के टुर पिया मासूम फरमाए वेंदा जो पे अगली गल तो सुन मौला को कसर रह गई लानत एक दफा की लख नेकी भी मिल गई लख गुनाह भी माफ हो गया। मासूम फरमाया आप भी याद कर ले जिथों तक मैं इमाम दा पैगाम पहुंचा सके पहुंचा में भी सही पिछे मैं इमाम प्या दई जेड़ा बंदा साडे दुश्मन ते एक दफा लानत कर सी लख नेकी मिल सी लख गुनाह माफ हो सी और एक लख दर्जा अल्लाह जन्नत च बुलंद कर छोड़ सी इस वास्ते ना जदा भी कोई बंदा आखे दुश्मन हले बैत ते लानत ते मैं तो बेशुमार जरूर आखी करो ते तां वास्ते मैं आखे भी जेड़ा ना करे उसते दो वारी लानत नाराज तो नहीं हो गए ऐसी सलवात पढ़ो मैं समझा जेडे बैठे हो मुतमैन होके बैठे हो बावाज़े माशाल्लाह सलवा असलातो सलामो अला
الكريم اشرف الانبياء والمرسلين سيدنا ونبينا وشفيع ذنوبنا وطبيب قلوبنا بالقاسم محمد السلام قال رسول الله صلى الله عليه وآله وسلم بسم الله الرحمن الرحيم ذكر علي عبادة بلند صلوا میرے وطن دے سادات و مومنین حاضری مقصد ہے زیادہ پڑھنا مقصد نہیں میرے خیال دنیا تے شیعہ قوم ایک ایسی قوم ہے جڑی قوم بلا فصل دی قائم ہے ایویں نا پھر مومن اور ذاکر دے درمیان فاصلہ چوک ہوئے سونا نہیں لگتا تھوڑا مجلس دا ماحول بناؤ ضروری نہیں مجمع ڈھیر ہوئے تھوڑے مومن اکٹھے ہوئے وہ سونے لگ دینا مہربانی چکر ہوئے تھوڑا تھوڑا اٹھی کے نا اگیا وہ جو مجلس دا ماحول بنے بڑی مہربانی اللہ سلامت رکھے توجہ ہے صاحبان دی میری گل ہن سونے پہ ویکھو نماز دا بڑا ثواب ہے نماز ہر شیعہ سنی تے فرض ہے واجب ہے سر ہلاون لگے واجب ہے نماز کسے بندے دے ذہن وچ بات ہوئے میں بیمار ہاں تے میں نماز نہ پڑھ سکاں تے گزارا ہوے سی نہیں فرض واجب چھوٹ ہے تھوڑی جی چھوٹ رعایت نماز ہے چھوٹ نہیں رعایت ہے بھائی کیویں روایت ہے رحمان فرمیندا میرا بندہ کھلو کے نہیں پڑھ سکتا بہ کے چپڑ بہ کے نہیں پڑھ سکتا لیٹ کے چپڑ لیٹ کے نہیں پڑھ سکتا اک دا اشارہ چکر پتہ نہیں کہنی توجہ ہے تے کہندی نہیں میرا اللہ نہ کھلو سکدا نہ بیٹھ سکدا نہ لیٹ سکدا نہ اشارہ کر سکدا رحمان فرمیندے وقت بھی گھبرا نہیں وقت بھی پریشان نہ ہو میں تیرا کریم ربا نہ کھلو سکدے نہ بیٹھ سکدے نہ لیٹ سکدے نہ اشارہ کر سکدے دل وچ نہیں ہے تو چکر قبولیت جانے تے میں عالمین دا ناراض تو نہیں ہے تو میری گزارش گزارش سنو مجلس حسین دا مقصد لڑائی نہیں مجلس حسین دا مقصد جھگڑا نہیں مجلس حسین دا مقصد کسی دی دل آزاری نہیں مجلس حسین دا مقصد ہوندا ہے ذاکر وائز خطیب مولوی مفتی ملتحد ہوندا حق بنتا ہے ممبر پاک تے آ کے لاؤڈ سپیکر دی آواز تے جتھوں تک اس دی آواز پہنچے وہ لوگوں کو پیغام دے وے لوگوں کو میسج دے وے لوگوں کو دساوے جو حق کیا ہے اور باطل کیا ہے سمجھ
सवेरे सवेरे टाइम में जबान हले सो तो मैं गुजारिश कर सकता भाई हाक की है बोलो बातिल की। चलो जिन्हें जबान हलाई मैं सलाम तक करता, जिन्हें सिर हला छोड़े मैं जुमला होर सोना करके आखा भाई जाकिर मौलवी खतीब दा हक पौंदे पाक मेंबर ते खलो के लाउड स्पीकर दी आवाज ते जिथों तक उसकी आवाज पहुंची वो लोगों को पैगाम देवे, लोगों को मैसेज देवे, लोगों को दसावे जो यजीद का किरदार क्या है और हुसैन का किरदार। भाई यजीद कौन आई बोलो तो सही, हुसैन कौन आई? चलो दो चार बंदे हाले में ताड़ी खला जिन्हें जबान नहीं हलाई हो सकते शामिल हो जाए, मुझे बोलना सवाब है, सिर हलाना सवाब नहीं। इज्जत बतूल की कसम 14 दा खांदे जाकिर आलिम वाइज खतीब 14 दे मिंबर ते खलो के उंदे हकूक च बात शामिल है, उंदा हक मंडे लोगों नु दसावे जो यजीद दी अम्मा दा किरदार क्या है, हुसैन दी मां दी अजमत क्या है। को समझ आ रही मेरी गुजारिश? मैं यजीद की माँ क्यों नहीं, हुसैन की माँ का एहतराम क्या है? चलो जरा माहौल चंगा बन गए, सारे बंदे ही बोल पे, मैं चाहना थोड़ी हसीन समातों की नजर एक बात होर सोहनी करके आखा जाकिर की ड्यूटी च बात शामिल है, मिंबर हुसैन ते खलो के लोगों दसावे लोगों समझावे जो रज़ी अल्लाह कौन है, सिर हला छोड़े ने लाना तुल्ला कौन है और अलैहिस्सलाम कौन है। ये जाकिर ड्यूटी बात शामिल है, ये जाकिर तुहानू दसे पैसे नहीं लेंदा मुफत नहीं पढ़ता ना, फिर उदा हक बनदे मेहनत करे मिंबर हुसैन ते खलो के लोगों नू दसावे जो सच्चा कौन है झूठा कौन है। ये मेरा वतन है मेरा घर है, कोई जाकिरी नहीं मनवाणी, हुसैन की कसम है जाकिरी हुसैन की अम्मा का इतना खसूसी करा मैं तुहाडी दुआ दे सदका, कोई ऐसा जिला नहीं कोई ऐसी तहसील नहीं जिथे हुसैन की मां मैंने इज्जत नहीं दी, कोई जाकिर नहीं, तुहाड़ी दुआ का असर है और यह दुआ छोड़नी नहीं, यह दुआ जारी और सारी दिखनी। लेकिन मैं एक पैगाम देना चाहना आज की अजीम महफिल चाहना, थोड़ा खर्चा भी ना हो, पासपोर्ट वीजे की लोड़ ही ना पवे, तो मैं जल्दी जल्दी मदीने च होके तो फिर वापस जिले की प्रोग्राम है थोड़ा सफर करन ते दिल है थोड़ा, बंदे हैरान हो वेदर भाई शेर शक्त अच्छा पैसे मंगुए खाजा साहब पैसे नहीं मंगने तसव्वुराती दुनिया तखय्युल च भाई शेर मदीना मस्जिद नबवी नबियां दा सुल्तान मुजस्मा शराफत वाली कायनात अंदली भी गुलिस्तान खुदा खान वादे तहीर हैदरी जिस बंद अजय सिर हला छोड़े जबान नहीं हलाई अल्लाह दा ओ नबी जिंदे वास्ते अल्लाह आखे मेरे मुहम्मद याद रख तेनू न बनावा किसे शय दे बनावण दी लोड़ ही नहीं। चलो मैं तो दी तशरी इंच करा भई अल्लाह पे मेरे मुहम्मद तेनू न बनावा ना जमीन होवे ना आसमान होवे इंजे ना, ना सूरज ना रोशनी ना चन्न कुछ तो बोलो यार ना सितारे होर शक्कर शाह सौखी पंजाबी किदू लिया जल्ले अल्ले वास्ते भाई रहमान ने प्या दे तेरू ना बनावा ना चन्न ना हो गया ना जल्ला हो गया इस सौखी पंजाबी कही भाई किसे शय दे बनावन दी लोड़ चाचा काई नहीं जी तेनू ना बनावा। लेकिन खुदा दी कसम चा के पेना आदम तू लेके अखातम तक 1,24,000 नबी दुनिया ते है कि हर नबी मासूम है, कोई साहिब किताब है कोई साहिब सहीफा, हर नबी 1,24,000 नबी दुनिया ते है लेकिन किसे नबी दे मुतलक अल्लाह नहीं आख्या जो मेरा नबी उस वेले तक गल नहीं करेगा जब तक मैं अल्लाह ना आख। सिर्फ साडा रसूल है मुसलमाना दा रसूल है हसनैन दे नाने दे मुतलक अल्लाह के याद रखो मेरा मुहम्मद उस वेले तक बोलेंदा ही नहीं जब तक मैं अल्लाह ना आख। वमा यंतक वनिल हवा इन हो वा इल्ला वा युजवा मेरा मुहम्मद उस वेले तक नहीं बोलेंदा जब तक मैं अल्लाह ना आख। एक सलावात है का सारे पढ़ वेखो सारे में अल्लाह
ਬਿਸਮਿਲ੍ਲਾ ਮੁਹੰਮਦ ਵਾ ਆਲ ਮੁਹੰਮਦ। ਇੱਕ ਕੋਸ਼ਿਸ਼ ਕਰੋ ਮਤ ਇਸ ਤੋਂ ਵੀ ਉੱਚੀ ਪੜ੍ਹ ਲੈਂਦੇ ਹੋ, ਕੋਸ਼ਿਸ਼ ਕਰੋ ਸਾਰੇ। ਤਵਜੋ ਹੈ ਸਾਹਿਬਾਨ ਦੀ ਮੇਰੀ ਗੁਜ਼ਾਰਿਸ਼, ਮੇਰੇ ਬਾਦ ਨੇ ਹੈ ਸੀ ਵੱਜ ਬੋਲੇ ਤਰਾਮ। ਪਿਆਰੇ ਭਾਈ ਮਲਿਕ ਅਲੀ ਅਬਾਸ ਅਲਵੀ ਸਾਹਿਬ ਜ਼ੇਬ ਮਿੰਬਰ ਮੌਲਾ ਦੇ ਸੋਹਣੇ ਮਦਾ ਖਾਨ ਨੇ ਮਾਲਿਕ ਇਹਨਾਂ ਦੀ ਜ਼ਬਾਨ ਹੋਰ ਤਾਸੀਰ ਦੇ, ਬਦ ਨਜ਼ਰਾਂ ਤੋਂ ਮਾਲਿਕ ਮਹਿਫੂਜ਼ ਫਰਮਾਵੇ। ਬਹੁਤ ਸੋਹਣਾ ਪੜਸੇ ਮੇਰੇ ਖਿਆਲ ਜਲੇ ਪਹਿਲਾ ਚਾਂਸ ਹੈ ਨਜ਼ਰ ਤੇ। ਮੈਂ ਜਿਤਨੀ ਖੁਦਾ ਦੀ ਕਸਮ ਤਾਰੀਫ ਕਰਾਂ ਇਤਨੀ ਥੋੜ੍ਹੀ ਹੈ ਹੁਸੈਨ ਦੀ ਅੰਮਾ ਦੀ ਇਹਨਾਂ ਦੇ ਉੱਤੇ ਖਸੂਸੀ ਕਰਮ ਨਵਾਜ਼ੀ। ਬਹੁਤ ਸੋਹਣੇ ਮਦਾ ਖਾਨ ਬਹਿ ਕੇ ਮੁਤਮੈਨ ਹੋ ਕੇ ਸੁਣਨਾ, ਲੇਕਿਨ ਚਾਚਾ ਤੇਰੇ ਸਿਰ ਖੁੜਕਣ ਦੀ ਕਸਮ ਏਡਾ ਮਾੜਾ ਮੈਂ ਵੀ ਨਾ ਪੜਦਾ। ਪਿੱਛਾ ਵੇਖਣ ਲੱਗ ਗਿਆ ਨਾ ਮੈਂ ਤਾਂ ਵਾਸਤੇ ਬਾਤ। ਬਸ ਆਖਰੀ ਬਾਤ ਫਜ਼ੀਲਤ ਦੀ ਜੀ ਮੁਲਾਮਾ ਸਾਹਿਬ ਦਾ, ਇਹ ਵਾਪਸ ਜਲੇ ਆ ਤਾਂ ਨਹੀਂ ਗਏ, ਮਦੀਨਾ ਹੀ ਉਹਨਾਂ ਲੈ ਤਾਂ ਸਭ ਰਾਤੀ ਦੁਨੀਆ ਚ ਬਈ ਸ਼ਹਿਰ ਮਦੀਨਾ ਮਸਜਿਦ ਨਬਵੀ ਨਬੀਆਂ ਦਾ ਸੁਲਤਾਨ ਜ਼ਮੀਨ ਤੇ ਬਹਿ ਕੇ ਨਹੀਂ ਮਿੰਬਰ ਤੇ ਬਹਿ ਕੇ, ਕਲਿਆਂ ਬਹਿ ਕੇ ਨਹੀਂ ਸਾਹਬਾ ਕਿਰਾਮ ਦੇ ਮਜਮੇ ਚ ਬਹਿ ਕੇ। ਤੁਸੀਂ ਹੈਰਾਨ ਹੋ ਗਏ ਮਜਮਾ ਨਬੀ ਦੇ ਸਾਹਮਣੇ ਆਮ ਨਹੀਂ, ਜਿਹੜੇ ਬੰਦੇ ਨਬੀ ਦੇ ਸਾਹਮਣੇ ਬੈਠੇ ਹਨ ਉਹ ਆਮ ਬੰਦੇ ਨਾ ਖਾਨ ਜੀ। ਉਸ ਮਜਮੇ ਚ ਨਬੀ ਦੇ ਆਪਣੇ ਵੀ ਹਨ, ਬੇਗਾਨੇ ਵੀ ਹਨ, ਦੋਸਤ ਵੀ ਹਨ, ਦੁਸ਼ਮਣ ਵੀ ਹਨ, ਜੇ ਸਿਰ ਹਲਾਓ ਤਾਂ ਆਖਾ ਮੋਮਿਨ ਵੀ ਹਨ। ਹੈਦਰੀ ਮੁਨਾਫਿਕ ਵੀ ਹਨ। ਮੈਂ ਪੜਦਾ ਤਲਾ ਗੰਗ ਪਿੱਛੇ ਬੈਠਾ ਪੀਰ ਸਜਾਦ ਸ਼ਾਹ ਸ਼ੁਮਾਰੀ ਵਾਲਾ, ਮੈਨੂੰ ਉਹਦੇ ਸ਼ਬਕਤ ਸ਼ਾਹ ਸੈਦ ਹੋ ਕੇ ਤੇ ਕੰਜੂਸੀ। ਮੈਂ ਕਿਹਾ ਸ਼ਾਹ ਜੀ ਸੱਚ ਕਿਹੜੀ ਕੰਜੂਸੀ? ਉਹਨਾਂ ਫਰਮਾ ਅਗਲੀ ਗੱਲ ਹੀ ਤਾਂ ਦੱਸ ਨਾ ਲੋਕਾਂ ਨੂੰ ਬਈ ਉਸ ਮਜਮੇ ਚ ਨਬੀ ਦੇ ਸਹੁਰੇ ਵੀ ਹਨ, ਸਾਲੇ ਵੀ ਹਨ, ਮਜਮਾ ਢੇਰ ਸਾਰਾ ਹੈ, ਤਿਲ ਧਰਨ ਦੇ ਜਹਾ ਹੀ ਕੋਈ ਨਾ, ਤੇ ਪੈਗੰਬਰ ਇਸਲਾਮ ਕੰਮ ਕਿਹੜਾ ਕੀਤਾ ਲਈ ਬਾਦਸ਼ਾਹ ਨੂੰ ਪਾਸੇ ਨਾਲ ਖੜਾ ਕੀਤਾ, ਪੇਸ਼ਾਨੀ ਤੇ ਬੋਸਾ ਦਿੱਤਾ। ਮਲਿਕ ਸਾਹਿਬ ਹੇਕ ਹੇਕ ਸਹਾਬੀ ਦਾ ਮੋਢਾ ਹਿਲਾ ਕੇ ਹੇਕ ਹੇਕ ਸਹਾਬੀ ਦਾ ਨਾਂ ਚਾ ਚਾ ਕੇ ਮੁਖਾਤਬ ਕਰ ਕਰਕੇ ਬਤੂਲ ਦਾ ਤਾਹਿਰ ਬਾਬਾ ਇਰਸ਼ਾਦ ਬੈਠ ਫਰਮਾਉਂਦੇ, ਲੋਗੋ ਯਾਦ ਰੱਖੋ ਮੈਂ ਮੁਹੰਮਦ ਹੱਕ ਔਰ ਸੱਚ ਬਿਆਨ ਕਰ ਰਿਹਾ, ਜਿਸ ਅਲੀ ਨੂੰ ਪਾਸੇ ਨਾਲ ਖੜਾ ਕੀਤੀ ਖਲਾਂ, ਜਿਸ ਅਲੀ ਦੀ ਪੇਸ਼ਾਨੀ ਚੁੰਮਦਾ ਖੜਾ। ਜ਼ਿਕਰੋ ਅਲੀ ਇਨ ਇਬਾਦਾ, ਇਸ ਅਲੀ ਦਾ ਜ਼ਿਕਰ ਇਬਾਦਤ ਹੈ। ਇਸ ਅਲੀ ਦਾ ਜ਼ਿਕਰ ਇਬਾਦਤ ਕਿਉਂ? ਫਰਮਾਇਆ ਦਾ ਜ਼ਿਕਰ ਮੇਰਾ ਜ਼ਿਕਰ, ਮੇਰਾ ਜ਼ਿਕਰ ਅੱਲਾਹ ਦਾ ਜ਼ਿਕਰ, ਔਰ ਅੱਲਾਹ ਦਾ ਜ਼ਿਕਰ ਐਨ ਇਬਾਦਤ। ਹੁਣ ਬੰਦੇ ਬੈਠੇ ਢੇਰ ਸਾਰੇ ਨਬੀ ਦੇ ਸਾਹਮਣੇ, ਫਿਰ ਅਲੀ ਬਾਦਸ਼ਾਹ ਦੇ ਫਜ਼ਾਇਲ ਹਰ ਬੰਦੇ ਨੂੰ ਨਹੀਂ ਪਚਦੇ। ਤੁਸੀਂ ਚੁੱਪ ਕਰ ਗਏ, ਮੈਂ ਗੱਲ ਠੀਕ ਕੀਤੀ। ਅੱਜ ਵੀ ਅਲੀ ਦੇ ਫਜ਼ਾਇਲ ਹਰ ਬੰਦੇ ਨੂੰ ਹਜ਼ਮ ਨਹੀਂ ਹੁੰਦੇ, ਤੇ ਉਸ ਦੌਰ ਤਾਂ ਹੋਰ ਨਾ ਆਉਂਦੇ। ਕਈ ਬੰਦੇ ਨਬੀ ਦਾ ਫਰਮਾਨ ਸੁਣ ਕੇ ਖੁਸ਼ ਹੋ ਗਏ, ਕਿਹਨਾਂ ਨੂੰ ਕਾਵੜ ਚੜ ਗਈ। ਮੈਂ ਇੱਕ ਰਵਾਇਤ ਚ ਪੜ੍ਹਿਆ, ਇੱਕ ਬੰਦਾ ਬੈਠਾ ਨਬੀ ਦੇ ਬਿਲਕੁਲ ਸਾਹਮਣੇ ਸੈਂਟਰ ਚ ਦਰਮਿਆਨ ਚ ਵੱਡੇ ਸਾਰੇ ਕੱਦ ਵਾਲਾ, ਉਹ ਨਬੀ ਦੇ ਸਾਹਮਣੇ ਖੜਾ ਹੋ ਗਿਆ। ਯਾ ਰਸੂਲ ਅੱਲਾ, ਇਹ ਜਿੱਦਾਂ ਹੀ ਫਜ਼ੀਲਤ ਦੀ ਗੱਲ ਕੀਤੀ ਨੇ ਆਪਣੇ ਘਰ ਵਾਲੇ ਪਾਸੇ ਹੀ ਲੈ ਗਏ ਹੋ, ਬਸ ਜਿੱਦਾਂ ਹੀ ਫਜ਼ਾਇਲ ਪੜ੍ਹੇ ਨੇ ਆਪਣੇ ਘਰ ਦੇ ਹੀ ਪੜ੍ਹੇ ਨੇ, ਕਦੀ ਆਪਣੀ ਫਜ਼ੀਲਤ, ਕਦੀ ਅਲੀ ਦੀ, ਕਦੀ ਸੈਯਦ ਆਦੀ, ਕਦੀ ਹਸਨ ਦੀ, ਕਦੀ ਹੁਸੈਨ ਦੀ, ਬਈ ਅਸਾਂ ਵੀ ਤੁਹਾਡੇ ਸਾਹਿਬ ਵੀ ਤੁਹਾਡੇ ਵਿੱਚ ਘਰ ਬਾਰ ਸੋਣੇ, ਬਈ ਤੁਹਾਡੇ ਪਿੱਛੇ ਘਰ ਬਾਰ ਛੋੜੇ, ਬਜ਼ੁਰਗਾਂ ਦੇ ਮਜ਼ਹਬ ਛੋੜੇ, ਸਭ ਕੁਝ ਛੋੜ ਕੇ ਤੁਹਾਡੇ ਬੂਹੇ ਤੇ ਆਏ, ਸਾਡੀ ਗੱਲ ਕਦਾਂ ਹੀ ਨਹੀਂ ਕੀਤੀ। ਅੱਜ ਫਿਰ ਫਜ਼ੀਲਤ ਅਲੀ ਦੀ, ਅਲੀ ਦਾ ਜ਼ਿਕਰ ਇਬਾਦਤ, ਖੁਦਾ ਦੇ ਨਾਂ ਤੇ ਜ਼ਬਾਨ ਹਲਾ ਛੁੜੇ ਸਿਰ ਨਾ ਹੱਲੇ। ਪੈਗੰਬਰ ਇਸਲਾਮ ਮੁਸਕਰਾ ਕੇ ਫਰਮਾਇਆ, ਬਹਿ ਜਾ, ਜਿਹੜੀ ਤਬਖੀਰ ਤੈਨੂੰ ਪਈ ਆਉਂਦੀ ਏ ਮੈਂ ਮੁਹੰਮਦ ਬਿਹਤਰ ਜਾਣਦਾ। ਤਬਖੀਰ ਸਮਝਦੇ ਹੋ? ਸ਼ਾਲਾ ਕਹਿਣ ਨੂੰ ਨਾ ਹੋਵੇ, ਜਿਹੜੀ ਪਰੇਸ਼ਾਨੀ ਤੈਨੂੰ ਲਾਹਾ ਕੇ ਨਾ ਮੈਂ ਰਸੂਲ ਜਾਣਨਾ। ਉਹਦਾ ਕਿ ਸਰਕਾਰ ਠੀਕ ਹੈ ਜਾਣਦੇ ਹੋ, ਤਾਂ ਕੋਈ ਸਵਾਲ ਕਰਨ ਦੀ ਗੁੰਜਾਇਸ਼ ਹੈ? ਬਈ ਮੈਂ ਕੋਈ ਸਵਾਲ ਕਰ ਸਕਦਾ? ਨਬੀ ਫਰਮਾਇਆ ਕਰ। ਉਹ ਜਗ੍ਹਾ ਸਵਾਲ ਹੈ ਬਈ ਤੂੰ ਸਾਖੇ ਅਲੀ ਦਾ ਜ਼ਿਕਰ ਇਬਾਦਤ, ਸਵਾਲ ਇਹ ਬਈ ਜ਼ਿਕਰ ਹੁੰਦੇ ਜ਼ੁਬਾਨ ਨਾਲ, ਜ਼ਬਾਨ ਹੋਵੇ ਤਾਂ ਬੰਦਾ ਬੋਲੇਂਦੇ ਨਾ, ਬਈ ਜ਼ਿਕਰ ਬੰਦਾ ਕਰਦੇ ਜ਼ਬਾਨ ਨਾਲ, ਤੇ ਯਾਰ ਰਸੂਲ ਜਾਂਦੀ ਜ਼ਬਾਨ ਨਹੀਂ, ਜਿਹੜਾ ਗੁੰਗ ਹੈ
ਬੋਲ ਨਹੀਂ ਸਕਦਾ, ਸਪੀਕਿੰਗ ਪਾਵਰ ਕੋਈ ਨਹੀਂ, ਉਹ ਬੰਦੇ ਸਵਾਬ ਤੋਂ ਮਹਿਰੂਮ ਰਹੇ ਸੀ। ਨਬੀ ਫਰਮਾਏ ਪਰੇਸ਼ਾਨ ਹੋਣ ਦੀ ਲੋੜ ਨਹੀਂ, ਅਗਰ ਬੋਲ ਨਹੀਂ ਸਕਦਾ ਮੈਂ ਮੁਹੰਮਦ ਬਿਨਾ ਫਕਤ ਮੇਰੇ ਅਲੀ ਦੀ ਇੱਕ ਫਜ਼ੀਲਤ ਕੰਨ ਨਾਲ ਸੁਣੇ ਚਾ ਗੁਨਾ ਮਾਫ ਤੇ ਵੈਸੀ ਜਿੰਨਾ ਤਲੇ ਬਸ। ਹੋ ਸਕਦਾ ਜੀ ਬੰਦਾ ਡੋਰ ਹੈ, ਸੁਣ ਵੀ ਨਹੀਂ ਸਕਦਾ, ਕੂਆ ਤੇ ਸਮਾਤ ਹੀ ਕੰਮ ਨਹੀਂ ਕਰਦੀ, ਫਿਰ ਕੇ ਬਣਦੀ। ਨਬੀ ਫਰਮਾਇਆ ਫਿਰ ਵੀ ਨਾ ਘਬਰਾਵੇ, ਮੇਰੇ ਅਲੀ ਦੀ ਲਿਖੀ ਹੋਈ ਇੱਕ ਫਜ਼ੀਲਤ ਤੇ ਅੱਖ ਨਾਲ ਨਿਗਾਹ ਚ ਕਰੇ ਗੁਨਾ ਮਾਫ ਵੈਸੀ ਜੰਨਤ ਵਾਲੇ। ਹੋ ਸਕਦਾ ਜੀ ਬੰਦਾ ਅੰਧ ਹੈ, ਨਾਬੀਨੇ ਜਾਗਦੇ ਬੈਠੇ ਹੋ ਤੁਸੀਂ, ਬਈ ਨਬੀਨੇ ਕੂਆ ਤੇ ਬਸਾਰਾ ਦੀ ਕੰਮ ਨਹੀਂ ਕਰਦੀ, ਵੇਖ ਵੀ ਨਹੀਂ ਸਕਦਾ, ਫਿਰ ਕੇ ਬਣਸੀ। ਨਬੀ ਫਰਮਾਇਆ ਫਿਰ ਵੀ ਨਾ ਘਬਰਾਵੇ, ਮੇਰੇ ਅਲੀ ਦੀ ਇੱਕ ਫਜ਼ੀਲਤ ਹੱਥ ਨਾਲ ਲਿਖੇ ਚਾ ਗੁਨਾ ਮਾਫ ਵੈਸੀ ਜੰਨਤ ਵਾਲੇ। ਹੋ ਸਕਦਾ ਜੀ ਐਕਸੀਡੈਂਟ ਹੋ ਗਏ, ਮੁਕਰੂ ਹੁੰਦੇ ਨਾ ਐਕਸੀਡੈਂਟ, ਫਾਲਜ ਹੋ ਗਏ, ਹੱਥ ਵੀ ਜ਼ਾਇਆ ਹੋ ਗਏ, ਬਸ ਆਖਰੀ ਗੱਲ ਫਜ਼ੀਲਤ ਦੀ, ਮੌਲਾ ਲਿਖ ਵੀ ਨਹੀਂ ਸਕਦਾ, ਫਿਰ ਕੇ ਬਣਸੀ। ਕਾਇਨਾਤ ਦੇ ਰਸੂਲ ਵੇਖ ਕੇ ਫਰਮਾਇਆ ਜਾਹਿਲ ਨਾ ਬਣ, ਜਾਹਿਲ ਵਾਲੀਆਂ ਗੱਲਾਂ ਨਾ ਕਰ, ਤੈਨੂੰ ਪਤਾ ਹੀ ਨਹੀਂ ਮੇਰੇ ਅਲੀ ਦਾ ਮਕਾਮ ਕਿਆ ਹੈ, ਤੈਨੂੰ ਪਤਾ ਨਹੀਂ ਮੇਰੇ ਅਲੀ ਦੀ ਇੱਜ਼ਤ ਕਿਤਨੀ ਹੈ, ਸ਼ਾਨ ਕਿਤਨੀ ਹੈ। ਮੈਂ ਤਵੱਜੋ ਚਾਹਨਾ ਚਾਚਾ, ਨਬੀ ਫਰਮਾਇਆ ਮੈਂ ਜਿਹੜਾ ਜਵਾਬ ਹੁਣ ਮੈਂ ਮੁਹੰਮਦ ਦੇਵਣਾ ਨਾ, ਤੇਰੇ ਕੋਲ ਫਿਰ ਸਵਾਲ ਨਹੀਂ ਬਣ ਸਕਦਾ ਜੀ ਕੈਸਾ ਜਵਾਬ। ਨਬੀ ਫਰਮਾ ਮੈਂ ਕਿ ਜ਼ਿਕਰ ਜ਼ਬਾਨ ਨਾਲ ਤੈ ਕਿ ਮਜਬੂਰੀ, ਮੈਂ ਕਿ ਕੰਨ ਨਾਲ ਸੁਣੇ ਤੈ ਕਿ ਮਜਬੂਰੀ, ਮੈਂ ਕਿ ਹੱਥ ਨਾਲ ਲਿਖੇ ਤੈ ਕਿ ਮਜਬੂਰੀ, ਮੈਂ ਕਿ ਅੱਖਾਂ ਨਾਲ ਵੇਖੇ ਤੈ ਕਿ ਮਜਬੂਰੀ। ਬੰਦੇ ਦਾ ਪੁੱਤਰ ਬਣ, ਮੈਂ ਮੁਹੰਮਦ ਨੂੰ ਏਡਾ ਸਾਹ ਬੰਦਾ ਦਿਲ ਤਾਂ ਰੱਖਦਾ ਨਾ, ਓਏ ਹੋਏ ਹੋਏ ਮੌਲਾ ਦਿਲ ਦਾ ਕੀ ਮਾਨੀ। ਨਬੀ ਫਰਮਾਇਆ ਨਹੀਂ ਬੋਲ ਸਕਦਾ ਨਾ ਬੋਲੇ, ਨਹੀਂ ਸੁਣ ਸਕਦਾ ਨਾ ਸੁਣੇ, ਨਹੀਂ ਲਿਖ ਸਕਦਾ ਨਾ ਲਿਖੇ, ਨਹੀਂ ਵੇਖ ਸਕਦਾ ਨਾ ਵੇਖੇ। ਯਾਦ ਰੱਖ ਫਕਤ ਮੇਰੇ ਅਲੀ ਦੀ ਮੁਹੱਬਤ ਨੂੰ ਦਿਲ ਚ ਜਹ ਚ ਦੇਵੇ, ਫਿਰ ਯਾਦ ਰੱਖ ਜੰਨਤ ਦਾ ਦਰਵਾਜ਼ਾ ਉਸੀ, ਅੱਗੇ ਮੈਂ ਮੁਹੰਮਦ ਹੁਸਾਂ, ਸਜਿਓ ਹਸਨ ਉਸੀ, ਖਬਿਓ ਹੁਸੈਨ ਉਸੀ, ਮੈਂ ਮੁਹੰਮਦ ਦਰਵਾਜ਼ਾ ਜੰਨਤ ਖਲੋ ਕੇ ਆਪ ਇਸਤਕਬਾਲ ਹੀ ਕਰੇ ਸਾਂ, ਆਪਣੇ ਹੱਥ ਨਾਲ ਜੰਨਤ ਦਾ ਟਿਕਟ ਵੀ ਅਤਾ ਕਰੇ ਸਾਂ। ਤਵਜੋ ਹੈ ਮੇਰੀ ਗੁਜ਼ਾਰਿਸ਼ ਤੇ, ਮਿਆਰ ਮੁਹੱਬਤ ਕਿਆ ਹੈ, ਬਸ ਆਖਰੀ ਗੱਲ ਜੀ, ਮੁਹੱਬਤ ਦਾ ਮਿਆਰ ਕਿਆ ਹੈ। ਖਾਨ ਸਾਹਿਬ ਜਿਸ ਨਾਲ ਮੁਹੱਬਤ ਹੋਵੇ ਨਾ, ਉਹਦਾ ਆਖਾ ਮੰਨਣਾ ਪਾਉਂਦੇ, ਹੁਣ ਚੁੱਪ ਕਰ ਗਏ। ਜਿਸ ਨਾਲ ਪਿਆਰ ਹੋਵੇ, ਜਿਸ ਨਾਲ ਉਲਫਤ ਹੋਵੇ, ਜਿਸ ਨਾਲ ਮੁਹੱਬਤ, ਉਹਦਾ ਆਖਾ ਮੰਨਣਾ ਪਾਉਂਦੇ, ਉਹ ਆਖੇ ਨਮਾਜ਼ ਪੜ੍ਹਦਾ ਪੜ੍ਹਨੀ ਪਾਉਂਦੀ, ਉਹ ਆਖੇ ਰੋਜ਼ਾ ਰੱਖਦਾ ਰੱਖਣਾ ਪਾਉਂਦਾ, ਉਹ ਆਖੇ ਸਾਦਾਤ ਦਾ ਇਹਤਰਾਮ ਕਰ, ਚੁੱਪ ਕਰ ਗਏ। ਉਹ ਆਖੇ ਹਮਸਾਇਆ ਦੇ ਹਕੂਕ ਦਾ ਖਿਆਲ ਰੱਖ, ਰੱਖਣਾ ਬਸ। ਉਹ ਆਖੇ ਵਾਲਦੈਨ ਦਾ ਇਹਤਰਾਮ ਕਰ। ਚਲੋ ਮੈਂ ਦੁਨੀਆਂ ਦੀ ਮਿਸਾਲ ਦਿਆਂ, ਮੈਂ ਆਇਆ ਚਾਨਣ ਚ, ਪੱਤ ਕੋਈ ਨਹੀਂ ਨਾ, ਮੀਲ ਹੀ ਸਫ਼ਰ ਹੈ ਨਾ, ਮੈਂ ਚਾਨਣ ਚੋਂ ਆਇਆ, ਬੈਰ ਗੇਟ ਤੇ ਰਾਬਰ ਖਾਨ ਮਿਲੇ, ਬਿਸਮਿਲਾ ਸ਼ਾਹ ਜੀ ਯਾ ਅਲੀ ਮਦਦ, ਪੀਰ ਮੌਲਾ ਲਈ ਮਦਦ, ਸ਼ਾਹ ਜੀ ਸਾਨੂੰ ਤੁਹਾਡੇ ਨਾਲ ਬੜੀ ਮੁਹੱਬਤ, ਬੜਾ ਪਿਆਰ ਹੈ ਤੁਹਾਡੇ ਨਾਲ, ਮੈਂ ਕਿ ਯਾਰ ਤੁਹਾਡੀ ਮਿਹਰਬਾਨੀ, ਸੈਦ ਸਮਝ ਕੇ, ਔਲਾਦ ਦੇ ਬਤੂਲ ਸਮਝ ਕੇ ਪਿਆਰ ਕਰਦੇ ਹੋ, ਮੁਹੱਬਤ ਕਰਦੇ ਹੋ, ਇੱਕ ਮਿਹਰਬਾਨੀ ਕਰੋ ਖਾਨ ਜੀ ਸਾਹਿਬ ਜੀ, ਕਿ ਮੈਂ ਕਿ ਯਾਰ ਨਾਸ਼ਤਾ ਨਹੀਂ ਕੀਤਾ, ਨਾਸ਼ਤਾ ਕਰਾਓ। ਉਹਨਾਂ ਕਿਹਾ ਜੀ ਮੁਹੱਬਤ ਹੈ ਅਤੇ ਨਾਸ਼ਤੇ ਵਾਲਾ ਕੰਮ ਤਾਂ ਕੋਈ ਨਹੀਂ। ਹੁਣ ਜਿਹੜੇ ਚੁੱਪ ਕਰ ਗਏ ਹੋ, ਮੈਂ ਜ਼ਰਾ ਮੈਨੂੰ ਦੱਸੋ ਵੀ ਜਿਸ ਜਿਹੜਾ ਬੰਦਾ ਨਾਸ਼ਤਾ ਨਹੀਂ ਦੇ ਸਕਦਾ, ਚਾਹ ਦਾ ਕੱਪ ਨਹੀਂ ਦੇ ਸਕਦਾ, ਗਿਲਾਸ ਪਾਣੀ ਦਾ ਨਹੀਂ ਦੇ ਸਕਦਾ, ਮੁਹੱਬਤ ਕਰ ਸਕਦਾ? ਕੁਝ ਤਾਂ ਬੋਲੋ, ਕੱਦਾ ਖੁਦਾ ਦੀਆਂ, ਹਾਲੇ ਤਾਂ ਹੁਣ ਮਜਲਿਸ ਸ਼ੁਰੂ ਹੁੰਦੀ ਪਈ ਹੈ, ਅਤੇ ਮਜਲਿਸ ਦਾ ਵੈਸੇ ਸ਼ਾਮ ਤਾਈਂ ਕੀ ਕਰੇ ਸੋ ਸ਼ਾਮ ਤਾਈਂ। ਬੋਲੀਂਦੇ ਖੁਦਾ ਦੀ ਕਸਮ ਪਾਕ ਜ਼ਿਕਰ, ਤਾਹਿਰ ਜ਼ਿਕਰ, ਜਿਹੜਾ ਬੰਦਾ ਨਹੀਂ ਬੋਲਿਆ ਪਛਤਾਸੀ ਕਬਰ ਚ। ਇਹ ਅਲਮ ਅਬਾਸ ਹੈ, ਮੈਂ ਹੱਥ ਰੱਖ ਕੇ ਰਵੈਤ ਪੜ੍ਹਨਾ, ਅਗਰ ਆਖੋ ਤਾਂ ਜਿਹੜਾ ਬੰਦਾ ਸਿਰ ਹਲੈਂਦਾ ਬੈਠੇ, ਜ਼ਬਾਨ ਨਹੀਂ ਹਲੈਂਦਾ, ਫਜ਼ੈਲ ਅਲੀ ਹੈ ਤੇ ਫਜ਼ੈਲ ਮੁਹੰਮਦ ਵਾਲੇ ਮੁਹੰਮਦ ਹੈ, ਜਾਂ ਫਰਮਾਨ ਖੁਦਾ ਬੰਦੀ ਸਿਰ ਨਹੀਂ, ਸਿਰ ਹਲੈਂਦੇ ਤੇ ਜ਼ਬਾਨ ਨਹੀਂ ਹਲੈਂਦਾ, ਉਹ ਪਛਤਾਸੀ ਕਬਰ ਜੀ ਪਛਤਾਸੀ, ਮਾਸ਼ਰ ਜੀ ਪਛਤਾਸੀ, ਕਿਆਮਤ ਜੀ ਪਛਤਾਸੀ। ਕਿਉਂ? ਛੇਵੇਂ ਇਮਾਮ ਤੋਂ ਬੰਦੇ ਪੁੱਛੇ, ਮੌਲਾ ਇਹ ਦੱਸੋ ਜਿੱਥੇ ਜ਼ਿਕਰ ਅਲੀ ਹੋ ਰਿਹਾ ਹੋਵੇ, ਮਹਿਫਿਲ ਅਲੀ ਲੱਗੀ ਹੋਵੇ, ਤਜ਼ਕਰ ਅਲੀ ਇਬਨ ਅਬੀ ਤਾਲਿਬ ਹੋ ਰਿਹਾ ਹੋਵੇ, ਅਲੀ ਦਾ ਜ਼ਾਕਿਰ ਮਿੰਬਰ ਅਲੀ ਇੱਥੇ ਖਲੋ ਕੇ ਅਲੀ ਬਾਦਸ਼ਾਹ ਦੇ ਫਜ਼ੈਲ ਪੜਦਾ ਖਲੋਵੇ, ਤੇ ਮੌਲਾ ਜਿਹੜਾ ਬੰਦਾ ਉਹ ਫਜ਼ੈਲ ਅਲੀ
سنے ود خوش ہوئے ود زبان ہلاوے ود تائید کرے ود بولے مولا اجر کتنا مل دے چھ میں ماں فرمائے زمانہ تو جدے بندہ اتنا اچا بولے چا اس دی آواز 70 قدم تے پہنچ ونجے ود یاد رکھ قبر وچ سوال و جواب دے دوران اس دی جگہ تے یا میں بولے سا یا میرا دادا علی ابن ابی طالب جواب دے تھوڑا زبان نو حرکت دے ہے دری اللہ اکبر یا اللہم صلی علی محمد و آل محمد اے ہن پتہ لگے نا نہیں نہیں ناشتہ نہ کرائے تو ٹینشن نہ لے میں مثال دیتی ہے او اللہ دا بندہ شیعہ سنی بھائی اپنے آپ کو تیار کر میں یار محبت رکھ بھائی میں یار محبت کیا ہے جس نال محبت ہو اکھ بننا پوندے لیا قرآن میرے سر تے رکھ مینوں عزت بطول دی قسم شیعو توجہ فرما میں بات سنی تے آخری کرن لگا قرآن رکھ میرے سر تے فرامین پڑھ اپنے مولا دے میرا مولا علی ارشاد فرما دے او میں علی دے مرنے والا او میں علی دے پیروکار او میں علی دے محب ایسا تو بن جا جویں میں علی چاہندا مولا کیسا فرمایا ایسا تیرا خلوص ہوے ایسا تیرا کردار ہوے ایسی تیری نیت ہوے ایسے تیرے اعمال ہوویں جویں میں علی چاہندا ود گھبراں میں نہیں ود پریشان نہ ہوویں علی وعدہ پہ کر دے ملک الموت پیچھے اسی پہلے میں علی اس میں علی تیرے غسل لے آسا میں علی تیرے کفن لے آسا میں علی تیرے جنازے شامل ہوسا اور خدا دی قسم میں حد مک گئی خان صاحب میرے مولا پہ فرمائے دین ایسا تو بن جا ساڈے فرامین دے عمل تو چکر بد گھبرا میں نہیں بد پریشان نو میں تیرے وارث تیرے رشتہ دار تیرا میت چاہ کے قبرستان والے پاسے پیچھے ٹرسن پہلے قبر دی کرسی میں علی دی آلکس لیکن ایسا بن جی میں علی چاہن دے ایسا بن جی میں حسن مجتبی چاہن دے ایسا بن جی میں حسین مظلوم کربلا چاہن دے زندگی دا کوئی پتہ کوئی نہیں ہو سکتی اگلی مجلس نصیبہ تو ہوئے نہ ہوئے اپنے آپ اور خدا دی قسم ہے میرے بعد میرے بزرگ ہیں واجب الاحترام ہیں میرے بھائی جان ہیں بڑا مطالعہ مقتل دونوں دا میں انہا اکھنا جملہ پڑے مجالس الفاخرہ حسین باقی جاڑا مرحوم دا وہ فرمائیں دن کچھ ایسے خوش قسمت مومن ہوں دن جنہ دی قبر جی کلا علی نہیں آندا محمد دی دھی زہرا بھی نہ آندا راجہ صاحبان تے کھوکھر برادری خلوص نال پھوڑی بچھائیے بسم اللہ چاچا جھولی پھیلا بو جڑی شام چوائی ہو راضی ہو کے بنے وہ دعا کر کے بنے دکھ اس سے گل دے خدا دی قسم جیندہ جس علی دا اپنے محب دے متعلق اڈا وڈا فرمان دکھ اس سے گل دے 1400 سال ہو گئے دیاں بھیڑا نال لا کے مٹی تے بہ کے اس سے گل نو بیٹھے رونے بھائی دا محرم آئی ڈھل دی گر آئی اس سے علی دے پتر دا کفن کوئی نہ دی دی چادر واہ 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 خواجہ صاحب گل سونی پہ کر دے میں نے حضرت شفقت شاہ مسافر ہی مر جائے نا پردیسی بھی مر جائے تے لوگ غسل کفن دین دین میت وطن تے پہنچائیں دین حسین کوئی عام بندے مور نبوت سوار زہرا دا لخت جگر خواجہ صاحب میں تک گزرے وین دم چلو تسا جملہ آکھے تے میں ایک لفظ اضافہ کردا میں عزت بطول دی قسم حسین ایڈا وڈا غریب ہے دا محرم کٹھے تے 14 محرم تائیں لاش بغیر کفن دے دوتے ذرا انگلی تے گین تا صحیح ہاں جی تیرے نصیب دی بات ہے انگلی تے گین
ਬਈ 10 ਮੁਹਰਮ ਤੋਂ ਲੈ ਕੇ 14 ਮੁਹਰਮ ਤੇ ਦਿਨ ਕਿਤਨੇ ਬਣਦੇ ਨੇ? ਚਾਚਾ 4 ਦਿਨ ਮਜ਼ਲੂਮ ਕਰਬਲਾ ਦੀ ਲਾਸ਼ ਬੇਗੋਰ ਕਫਨ ਧੁੱਪ ਤੇ ਪਈ। ਬਿਸਮਿਲ੍ਲਾ ਕਰ, ਮੈਂ ਬਿਸਮਿਲ੍ਲਾ ਕਰਾਂ, ਖੁਦਾ ਦੀ ਕਸਮ ਭੈਣ ਜਿਹੜੀ ਗਰੀਬ ਹੋਵੇ ਨਾ ਭੈਣ, ਇਹ ਜਵਾਨ ਸਾਹਮਣੇ ਬੈਠੇ ਮੈਂ ਤਾਂ ਵਾਸਤੇ ਬਾਤ ਪੇ ਕਰਦਾ, ਤਜਰਬਾ ਚ ਕਰਿਆ, ਭੈਣ ਜਿਹੜੀ ਗਰੀਬ ਹੋਵੇ ਨਾ ਤੇ ਬਿਰਾ ਜਵਾਨ ਮਰ ਜਾਏ, ਬਿਰਾ ਦੀ ਕੁੱਲ ਖਾਨੀ ਵੀ ਕਰ ਦਈਏ। ਬਿਸਮਿਲ੍ਲਾ ਕਰਾਂ, ਬਜ਼ੁਰਗ ਚਿੱਟੀ ਦਾੜੀਏ ਮੈਨੂੰ ਵੇਦੇ ਸ਼ਾਹ ਜੀ, ਸਾਡਾ ਕੋਈ ਮਰ ਜਾਏ ਤੇ ਪੂਰਾ ਪਿੰਡ ਇਕੱਠਾ ਹੋ ਜਾਂਦਾ, ਆਏ ਹੁਸੈਨ ਤੇਰੀ ਗੁਰਬਤ, ਅੱਲਾ ਜਾਣੇ ਨੇ ਨਵਾਏ ਕਰਬਲਾ ਅੱਜ ਹੁਸੈਨ ਦੀ ਲਾਸ਼ ਬੇਵਰਸ ਵਾਂਗ ਪਈ ਕਿਵੇਂ ਰਹੀ। ਉਸ ਭੈਣ ਜਿੱਡੀ ਗਰੀਬ ਹੋਵੇ ਕੁਲਖਾਨੀ ਵੀ ਕਰ ਦਈਏ, ਚਹਿਲਮ ਵੀ ਕਰ ਦਈਏ। ਬਿਸਮਿਲ੍ਲਾ ਚਾਚਾ, ਬਜ਼ੁਰਗ ਇੱਕ ਗੱਲ ਹੋਰ ਸੁਣਨ ਚ ਕੀਤੀ ਮੈਨੂੰ ਸ਼ਾਹ ਜੀ, ਪਿਛਲੇ ਸਾਲਾਂ ਚ ਨਾ ਹਜ਼ਾਰਾ ਕਮਿਊਨਿਟੀ ਚ ਇਹ ਮੋਮਿਨੀਨ ਸ਼ਹੀਦ ਹੋਏ ਨਾ, 4 ਦਿਨ ਲਾਸ਼ਾਂ ਪਈਆਂ ਰਹੀਆਂ, ਉਹਨਾਂ ਦਫ਼ਨ ਨਹੀਂ ਕੀਤੀ, ਇਹਤਜਾਜ ਕੀਤੇ, ਰੋਡ ਬੁਲਾ ਕੀਤੇ ਨੇ, ਹਕੂਮਤ ਗਈਏ ਤੇ ਤਾਂ ਹਕੂਕ ਮਨਵਾ ਕੇ ਉਹਨਾਂ ਆਪਣਾ ਮਈਅਤ ਦਫ਼ਨ ਕੀਤੇ ਨੇ। ਆਏ ਉਹ ਅਲੀ ਦੀ ਧੀ ਤੇਰੀ ਗੁਰਬਤ, ਨਾਮ ਬਿਰਾ ਕੋਠੇ ਪਏ ਤੇ ਸਜਾਦ ਨੂੰ ਆਦੀ, ਹੁਣ ਤਾਂ ਸ਼ਿਮਰਦ ਪੁੱਛਦੇ ਇਜਾਜ਼ਤ ਹੈ ਮੈਂ ਇੱਕ ਵੈਣ ਕਰ ਦਵਾਂ। ਚਲੋ ਮੇਰਾ ਜ਼ਹਿਨੀ ਪ੍ਰੋਗਰਾਮ ਕੁਝ ਹੋਰ ਹੈ, ਮੈਂ ਸੋਚ ਕੇ ਕੁਝ ਹੋਰ ਆਇਆ ਹਾਂ, ਜੋ ਮੈਂ ਇਹ ਪੜਸਾਂ ਮਜਲਿਸ ਦੀ ਰੂਹਾਨੀਅਤ ਦੀ ਮੈਂ ਲੰਬਾ ਨਾ ਹੋਵਾਂ, ਇੱਥਾਂ ਹੀ ਇੱਕ ਵੈਣ ਕਰਾਂ, ਇੱਥਾਂ ਹੀ ਬਜ਼ੁਰਗਾਂ ਦਾ ਮੁਸੱਲਿਆਂ ਤੇ ਲਿਖਿਆ ਹੋਇਆ ਵੈਣ ਹੈ, ਮੈਂ ਕਾਫੀ ਪੜ੍ਹੇ ਆਪਣੇ ਇਲਾਕੇ 'ਚ, ਹਰ ਜਗ੍ਹਾ 'ਤੇ ਪੜ੍ਹੇ, ਲੇਕਿਨ ਜ਼ਰਾ ਮਾਹੌਲ ਚੰਗਾ ਬਣ ਗਿਆ, ਮੇਰਾ ਦਿਲ ਆਦੇ ਕੰਜੂਸੀ ਨਾ ਕਰਾਂ, ਉਹ ਵੈਣ 'ਚ ਪੜ੍ਹਾਂ। ਹੋ ਸਕਦਾ ਕਹਿ ਦੇ ਬੱਸ ਨਾਲ ਸ਼ਾਮ ਦਾ ਕਹਿੰਦੀ ਆਏ ਬੈਠਾ ਹੋਵੇ, ਔਰ ਮੇਰਾ ਇਲਾਕਾ ਇਸ ਜ਼ਾਕਰੀ ਦਾ ਕਾਇਲ ਹੈ, ਰੌਣਕ ਨਸੀਬ ਦੀ ਬਾਤ ਹੈ, 72 ਲਾਸ਼ ਧੁੱਪ ਤੇ ਸਜਾਦ ਬੈਠੇ ਅਕਬਰ ਦੀ ਲਾਸ਼ ਤੇ ਫਿਰਾ ਦਾ ਸਰ ਝੋਲੀ ਚ ਪਾ ਕੇ ਠੰਡਾ ਸਾ ਭਰ ਕੇ ਬੈਠਾ ਦੇ, ਮੈਂ ਇੱਥੇ ਕੋਈ ਮਕਦੂਰ ਨਾਰਾਜ਼ ਨਾ ਹੋਵੇ, ਤੁਹਾਨੂੰ ਮੈਂ ਦਫਨਾ ਨਹੀਂ ਸਕਦਾ। ਹਾਏ ਕਰ ਛੋੜ, ਹਾਏ ਕਰ ਛੋੜ, ਹਾਏ ਕਰ ਛੋੜ, ਮੈਂ ਇੱਥੇ ਕੋਈ ਮਕਦੂਰ ਨਾਰਾਜ਼ ਨਾ ਹੋਵੇ, ਤੁਹਾਨੂੰ ਮੈਂ ਦਫਨਾ ਨਹੀਂ ਸਕਦਾ, ਪਰ ਮੈਂ ਮੇਰੇ ਹੱਥ ਰੁੱਝ ਗਏ ਵਿੱਚ ਰੱਸੀਆਂ ਦੇ, ਤੁਹਾਡੀਆਂ ਲਾਸ਼ਾਂ ਛਾ ਨਹੀਂ ਸਕਦਾ, ਠੰਡਾ ਸਾ ਭਰ ਗਿਆ ਦੇ, ਕੱਲ ਬਾਤ ਤੁਹਾਡੇ ਮੈਨੂੰ ਲੁੱਟ ਪੈ ਗਈ, ਤਾਂ ਹੀ ਕਫਨ ਪਵਾ ਨਹੀਂ ਸਕਦਾ, ਬੇਵਾਰੇ ਸਮਝ ਕੇ ਛੋੜੀ ਵਹਿਣਾ ਅਰਮਾਨ ਭੁਲਾ ਨਹੀਂ ਸਕਦਾ। ਰੋਂਦਾ ਬੈਠਾ ਇਮਾਮ ਤੇ ਮੁਸਲਮਾਨਾਂ ਅਜਰ ਰਿਸਾਲਤ ਗੜ ਦੀ ਸ਼ਕਲ ਚ ਇਮਾਮ ਦੇ ਹੱਥਾਂ ਤੇ ਰੱਖਿਆ, ਜਿਸ ਬੰਦੇ ਹਾਏ ਨਹੀਂ ਕੀਤੀ ਅੱਲਾ ਦੇ ਨਾਂ ਦਾ ਸਵਾਲ ਲੈ, ਗੱਡ ਚ ਬੁਰਕੇ ਹੈ, ਬੋਲੋ ਚਾਦਰ ਹੈ, ਜ਼ੰਜੀਰ ਹੱਥ ਘੜੀਆਂ, ਮੇਰੇ ਮਾਮੋ ਗੜ ਚਾ ਕੇ ਫੁੱਫੀ ਆਲੀ ਦੇ ਕੋਲ ਲੈ ਆਇਆ, ਅਲੀ ਦੀ ਧੀ ਗੜ ਖੋਲੀ ਤੇ ਮਾਫੀ ਦਨਵਾਦੀ, ਤੂੰ ਦੱਸਾ ਇਹਨਾਂ ਬੀਬੀਆਂ ਚੋਂ ਮੈਂ ਕਿਹਨੂੰ ਆਖਾਂ, ਹੱਥ ਵਧਾ ਮੈਂ ਤੈਨੂੰ ਜ਼ੇਵਰ ਪਵਾਵਾਂ। ਬਾਬਾ ਮੈਨੂੰ ਤੇਰੀ ਚਿੱਟੀ ਦਾੜੀ ਦੀ ਕਸਮ, ਮੈਂ ਕੱਲ ਵੀ ਇਹ ਜੁਮਲਾ ਆਖਿਆ, ਅੱਜ ਫਿਰ ਆਧਾ ਪਿਆ, ਹਾਲੇ ਅਲੀ ਦੀ ਧੀ ਦੀ ਗੱਲ ਖਤਮ ਨਹੀਂ ਹੋਈ, ਮੇਰੀ ਸਹਿਣ ਦੇ ਸਾਹਮਣੇ ਦੋ ਛੋਟੇ ਛੋਟੇ ਮਹਿੰਦੀ ਵਾਲੇ ਹੱਥ ਆਏ ਤੇ ਹੌਲੇ ਹੌਲੇ ਵਾ ਜਾਂਦੀ, ਅਮਰ ਉਹ ਨਹੀਂ ਮੈਨੂੰ ਪਵਾ, ਕੌਣ ਏ ਸੁਨਿਆਣ, ਮੈਂ ਹਸਨ ਦੀ ਬੇਵਾ ਨੋ, ਮੈਂ ਕਾਸਿਮ ਦੀ ਬਣ ਗਈ ਹਾਂ, ਅੰਮਾ ਮੇਰਾ ਪੇਕਾ ਦਰਵਾਜ਼ਾ ਹੀ ਬੰਦ ਹੈ, ਮੇਰਾ ਸਾਵਰਾ ਦਰਵਾਜ਼ਾ ਹੀ ਬੰਦ ਹੈ, ਮੇਰੀ ਸੈਣ ਦੇ ਵਰ ਪਵੇ, ਤਿਆਰੀ ਕਰਦੇ ਹੋ, ਮੈਂ ਇੱਕ ਮਰਸੀਆ ਸੁਣਾਉਣਾ ਤੁਹਾਨੂੰ, ਫਿਰ ਦੋ ਹੱਥ ਹੈ ਮੈਂ ਕਾਸਿਮ ਦੀ ਮਾਂ, ਫਿਰ ਦੋ ਹੱਥ ਹੈ ਮੈਂ ਅਸਗਰ ਦੀ ਮਾਂ, ਫਿਰ ਦੋ ਹੱਥ ਹੈ ਮੈਂ ਤੇਰੀ ਬੇਵਾ ਭੈਣ ਉਮੇ ਕਲਸੂਮ, ਤੁਹਾਡਾ ਲੋਹੇ ਦਾ ਦਿਲ ਹੈ ਰਾਜ ਰੋਨੀ ਅਲੀ ਦੀਦੀ, ਉਸ ਵੇਲੇ ਜਿਲੇ ਆਵਾਜ਼ ਆਈ ਸੁਜਾਣ ਮੈਂ ਅਕਬਰ ਦੀ ਮਾਂ, ਮੈਨੂੰ ਖੁਦਾ ਦੀ ਕਸਮ ਹੈ ਲਫ਼ਜ਼ ਅਕਬਰ ਆਇਆ ਲਈ ਮੋਹ ਤੇ ਮਾਤਮ ਕਰਕੇ ਦੀ ਨਾਰਾਜ਼ ਨਾ ਮੈਂ ਸ਼ਰੀਫਾਂ ਨੂੰ ਧੀਆਂ ਕੋਲੋਂ ਨਵਾਂ ਢੇਰ ਪਿਆ। ਬਿਸਮਿਲ੍ਲਾ ਬਾਬਾ, ਬਿਸਮਿਲ੍ਲਾ ਕਰਾਂ, ਹਜ਼ਾਰ ਬਿਸਮਿਲ੍ਲਾ ਕਰਾਂ, ਸ਼ਰੀਫਾਂ ਨੂੰ ਧੀਆਂ ਕੋਲੋਂ ਨਵਾਂ ਜ਼ਿਆਦਾ ਪਿਆਰੀਆਂ ਹੁੰਦੀਆਂ, ਮੇਰੀ ਮਜਬੂਰੀ ਬਣ ਗਈ, ਬਸ ਖਤਮ ਕਰਾਂ ਤੇ ਵੈਂਡ ਕਰਾਂ, ਹਰ ਬੀਬੀ ਨੂੰ ਪਵਾ ਬੈਠੀ, ਦੋ ਪਰਦਾਦਾਰ ਰਾਜਾ ਸਾਹਿਬ ਬਚ ਗਏ, ਇੱਕ ਆਪ ਇੱਕ ਜਨਾਬ ਫਿਜ਼ਾ, ਜਿਹਨਾਂ ਮਾਤਮ ਕਰਨੇ ਮੇਰੀ ਸੈਣ ਇੰਜ ਜ਼ੇਵਰ ਚਾਇਆ, ਕੱਲ ਕੋਟ ਲਾੜੀ ਸੇ ਲਫ਼ਤ ਤੇ ਮੇਰੀ ਮਜਲਿਸ ਹੀ ਮੁੱਕ ਗਈ ਹੈ, ਜਿਹਦਾ ਜ਼ੇਨ ਮਜਲਿਸ ਵਾਲੇ ਪਾਸੇ ਮੇਰੀ ਸੈਣ ਇੰਜ ਜ਼ੇਵਰ ਚਾਇਆ, ਅੰਮਾ ਇਹ ਜ਼ੇਵਰ ਲਏ ਮੈਂ ਜ਼ੇਨ ਨੂੰ ਪਵਾ, ਫਿਜ਼ਾ ਮੋਹ ਤੇ ਮਾਤਮ ਕੀਤਾ, ਕੈਨਾਤ ਜਿਹਨੇ ਗਾ ਕਰ ਕਦੀ ਮਾਵਾਂ ਧੀਆਂ ਨੂੰ ਕੜੀਆਂ ਪਵਾਈਆਂ,
ਬਿਸਮਿਲ੍ਲਾ ਕਰਾਂ ਬਿਸਮਿਲ੍ਲਾ ਕਰਾਂ। ਅਲਬਤਾ ਤੂੰ ਮੈਨੂੰ ਪਵਾ, ਮੈਂ ਕਦੀ ਨਹੀਂ ਇਮਾਮਾਂ ਨੂੰ ਲੇਬਰ ਪਵਾਇਆ। ਸਾਤ ਦਫ਼ਾ ਖੁਦਾ ਦੀ ਕਸਮ, ਮੈਂ ਦੁਰੂਲ ਮਸਾਹਿਬ ਕਿਤਾਬ ਦਾ ਨਾਂ ਹੈ, ਮੈਂ ਇਹਨਾਂ ਅੱਖਾਂ ਜੁਮਲਾ ਪੜ੍ਹਿਆ ਸੱਤ ਦਫ਼ਾ, ਇਸੇ ਗੱਲ ਦਾ ਤਬਾਦਲਾ ਹੁੰਦਾ ਰਿਹਾ। ਫਿਰ ਆਖਿਆ ਤੂੰ ਮੈਨੂੰ ਪਵਾ, ਆਲੀ ਆਖਿਆ ਤੂੰ ਮੈਨੂੰ ਪਵਾ, ਸੱਤਵੀਂ ਦਫ਼ਾ ਹੁਸੈਨ ਦੀ ਧੀਏ ਕੰਨਾਂ 'ਚ ਖੂਨ ਹੈ, ਰੁਖਸਾਰੇ ਜ਼ਖਮੀ, ਨਹੀਂ ਸਮਝ ਆਈ ਮੈਲਾ ਚੋਲਾ, ਇੱਕ ਹੱਥ ਨਾਲ ਸਕੀਨਾ ਫੁੱਕੀ ਜ਼ੈਨਬ ਦਾ ਬਾਜ਼ੂ ਨਾ ਪਿਆ, ਦੂਜੇ ਹੱਥ ਨਾਲ ਦਾਦੀ ਫਿਜ਼ਾ ਦਾ ਬਾਜ਼ੂ ਨਾ ਪਿਆ, ਤੇ ਰੋ ਰੋ ਕੇ ਪਿਆ ਦੀਏ ਤੁਸਾਂ ਜ਼ੇਵਰ ਉਸ ਵੇਲੇ ਪੈਸੋ ਜਦਾਂ ਮੇਰਾ ਸਜਾਦ ਮਰਵੇ ਸੀ। ਬੀਬੀ ਆਦੀ ਕਿਉਂ ਸਕੀਨਾ, ਮੈਂ ਵੇਖੇ ਨਾ ਸ਼ਿਮਰ ਦੇ ਹੱਥ 'ਚ ਲੋਹੇ ਦਾ ਤਾਜ਼ੀਆਂ ਨੇ ਸਜਾਦ ਦੀ ਕੰਢ ਤੇ ਸੱਤ ਰੱਖ ਪਾ ਬੈਠੀ ਜ਼ੇਵਰ ਚਾਚਾ, ਹਿੱਕ ਹਿੱਕ ਵਹਿਣ ਦੀ ਮਿਲੀ ਇਜਾਜ਼ਤ, ਹਿੱਕ ਹਿੱਕ ਵਹਿਣ ਦੀ, ਜੋ ਹਿੱਕ ਹਿੱਕ ਵਹਿਣ ਕਰ ਲਓ। ਮੈਂ ਇੰਝ ਆਖਾਂ ਬਈ ਅਸਗਰ ਦੀ ਮਾਂ ਅਸਗਰ ਦੀ ਲਾਸ਼ ਤੇ ਜਨਾਬ ਰੁਕਈਆ ਅਬਾਸ ਦੀ ਲਾਸ਼ ਤੇ ਅਲੀ ਦੀ ਆਲੀ ਅਧੀ ਹੁਸੈਨ ਦੀ ਲਾਸ਼ ਤੇ ਮੈਨੂੰ ਖੁਦਾ ਦੀ ਕਸਮ ਹੈ, ਮੈਂ ਅੱਖ ਜੁਮਲਾ ਪੜ੍ਹੇ ਖਾਜਾ ਸਾਹਿਬ, ਦੋ ਲਾਸ਼ਾਂ ਐਸੀਆਂ ਹਨ ਜਿਨ੍ਹਾਂ 'ਤੇ ਰੋਣ ਲਈ ਕੋਈ ਕਹਿੰਦੀਆਂ ਲਾਸ਼ਾਂ ਔਨ ਤੇ ਮੁਹੰਮਦ, ਉਹ ਜਿਹੜੇ ਨੌ ਮੀਲਾਂ ਤੇ ਵੰਝਣੇ ਇਹਨਾਂ 'ਤੇ ਰੋਣ ਵਾਲਾ ਕੋਈ ਨਹੀਂ। ਇੱਕ ਬੀਬੀ ਹੈ, ਕੌਣ ਬੀਬੀ ਤਾਰਫ ਕਰਾਵਾਂ ਚਾ, ਅਲੀ ਬਾਦਸ਼ਾਹ ਦੀ ਬੇਵਾ ਨੌ, ਹਸਨ ਬਾਦਸ਼ਾਹ ਦਾ ਹਰਮ, ਕਾਸਿਮ ਦੀ ਅੰਮਾ ਬੈਠੀ ਹੈ ਪੁੱਤਰ ਦੀ ਲਾਸ਼ ਤੇ, ਲਾਸ਼ ਹੀ ਇਸਹਾਇ ਨਹੀਂ ਕੀਤੀ, ਲਾਸ਼ ਹੀ ਕਾਸਿਮ ਦੀ। ਖੁਦਾ ਦੀ ਕਸਮ ਲਾਸ਼ ਇਵੇਂ ਆਈ ਜਿਹਦਾ ਪੱਤਾ ਹੀ ਕੋਈ ਨਹੀਂ, ਸਿਰਾਂ ਦੀ ਕਿਹੜੇ ਪਾਸੇ ਗਵਾਂ ਦੀ ਕਿਹੜੇ, ਲਾਸ਼ ਦਾ ਹਿੱਕ ਹਿੱਕ ਟੁਕੜਾ ਚਾ ਕੇ ਬੋਸਾ ਦੇ ਕੇ ਤੇ ਜਿਹੜਾ ਕਰਬਲਾ ਦੇ ਮੈਦਾਨ 'ਚ ਕਾਸਿਮ ਦੀ ਅੰਮਾ ਵਹਿਣ ਕੀਤੇ, ਉਹ ਮੈਂ ਤੁਹਾਨੂੰ ਮਰਸੀਏ ਦੀ ਸ਼ਕਲ ਹੀ ਸੁਣਾਵਾਂ। ਬੀਬੀਆਂ ਦੀ ਹੈਗੀਆਂ ਮਾਰੀਆ ਸਹਿਰੀਆਂ, ਪੁੱਤਰ ਦੀ ਲਾਸ਼ ਤੇ ਬਹਿ ਕੇ ਉੱਚਾ ਵੈਣ ਕਰਕੇ ਆ ਦੀਏ ਕਾਸਿਮ ਆਈ ਆਈ ਅੱਖੀਆਂ ਉਹ ਨੋ ਦੇ ਹੱਥ ਵਿੱਚ
ਹੁਸੈਨ ਦੇ ਨਾਂ ਤੇ ਚਾਚਾ, ਹੁਸੈਨ ਦੇ ਨਾਂ ਤੇ ਬਿਸਮਿਲ੍ਲਾ ਕਰਾ ਜਵਾਨੀ ਰਜਮਾਣੇ, ਬਿਸਮਿਲ੍ਲਾ ਕਰਾ ਕਾਸਿਮ ਦੀ ਮਾਂ ਦੀ, ਮੈਂ ਕੋਈ ਅੱਜ ਰੋਣਾ, ਮੈਂ ਕੋਈ ਅੱਜ ਰੋਣਾ, ਰੋ ਗਿਆ ਦੀ ਹਸ਼ਰ ਤਾਈ ਰੋਸ ਨੋ ਟੁਕੜੇ ਬੁਲੰਦ ਹੌਲੇ ਹੌਲੇ ਆਵਾਜ਼ ਪਈਆਂ ਦੀ, ਅੰਮਾ ਸ਼ਾਮ ਪਈ ਵੈਨੀ, ਅੰਮਾ ਹਰ ਬੀਬੀ ਸ਼ਾਮ ਪਈ ਵੈਂਦੀ, ਹੌਸਲਾ ਕਰੇ ਸਬਰ ਕਰੇ, ਪੁੱਤਰ ਦੀ ਗੱਲ ਸੁਣ ਕੇ ਕਾਸਿਮ ਦੀ ਮਾਂ ਮਾਤਮ ਕੀਤਾ, ਰੋਂਦੀ ਹੈ ਤੇ ਰੋ ਰੋ ਕੇ ਆਦੀ ਹੈ, ਮਾਂ ਤੜੀ ਵੋ ਲਾਲਾ